اعوذ باللہ من الشیطان الرجیم، بسم اللہ الرحمن الرحیم، السلام علیکم دوستو. آج تہاڈے واسطے چار گاواں دی ویڈیو لے کے آئے ہیں. چار یہ گاواں برائے فروخت نے دوستو. دوستو انہاں دی تہانوں ڈیٹیل بھی دساں دے، جانور بھی دکھان دے، انہاں دے بچے بھی دکھان دے، انہاں دی عمرہ بھی، انہاں دے سوے بھی، انہاں دی قیمت بھی، مکمل معلومات انشاءاللہ تہانوں اس ویڈیو وچ دیاں دے. اس تو پہلے دوستو میں اپنا تھوڑا تعارف کرا دیاں. دوستو میرا نام عمران اسلم وڑیچ، ضلع سرگودا، تھانہ جاوریاں، چک حیات پور، بیرا انٹرچینج، سالم انٹرچینج دو نزدیک ہی ساڈا ڈیرا ہے. ساڈا فارم ہے حاجی محمد اسلم وڑیچ صاحب، میرے والد صاحب نے وہ مال لے کے آندے نے، نال چاچے ہو رہے ہوندے نے، اور کچھ بندے ساڈے نال اٹیچ نے ماشاء اللہ جی. تہاڈے واسطے اچھے تو اچھا آلہ تو آلہ نسل دا جانور ڈھونڈ کے لیاندے جی. لینے دینے دوستو نصیب نے، سودے نصیبہ دینے، لیکن جانور روز کوئی نہ کوئی اچھے تو اچھا لے کے آتے رہتے ہیں. آج تو بہت الگ گاواں، دو گاواں سوئیاں نے، ایک گاؤں اتنے سوئی نے، ایک آدھے سوئی نے میں خیال ماشاء اللہ. ایک مگر وچھی ہے، سفید مگر وچھی، بہت پیاری چولستانی کراس وچھی دیتی گاؤں نے، بہت اچھی گاؤں جی. باقی دیکھو دوستو ہر بندے کی چوائس علیحدہ علیحدہ ہے، کسی نے کراس چاہیے نے، کسی نے امپورٹڈ گاواں چاہیے، کسی نے فریز، کسی نے ڈچ. باقی دیکھو تو جڑا مطلب کا ڈنگر ہے، تھوڑے جڑا پسند کا ڈنگر ہے لے سکتے ہو. باقی دوستو آج تاریخ ہے 3/12/2019 دوستو، ویڈیو بنی جی آج دے دن. آج ہی گاواں آئی ہیں، چار گاواں جی، ایک اور گاواں بھی ہے وہ ان شاء اللہ میں لا دیا. اس تو علاوہ آئی صاحب کو 9-10 گاواں اور کھڑی ہیں. جس دوست جس پائے نو کوئی جانور پسند ہوئے، سکرین تے نمبر دیتے ہیں، ڈسکرپشن نمبر دیتے ہیں، رابطہ کر سکتا ہے. واٹس ایپ، ایمو چلتے ہوں جی، کال نہ اٹینڈ کر سکی میسج کر دینا، انشاءاللہ ریپلے کر دیا دوستو. لینے دینے نصیب نے، ریپلے ضرور کرا دیں. باقی دوستو جی دوست جڑا پائی جا کے دیکھنا چاہتا ہوئے اپنا جا کے دیکھے سب تو بہتر ہے جی. کوشش کیتی کرو کہ خود جاؤ دیکھو جو وہ پاس کرو تھان شان ٹور پھیر کے. باقی تو ماشاء اللہ جانور آتے ہیں، ساری ویڈیو بنتی جانوروں کی، جانور سونے کی، جانوروں کی جیرا سٹن کی، جانور کی دودھوں کی، جانور کی لوڈ ہونے کی، پہنچنے تک کار تک جانور پاس کرا کے بندے آتے ہیں، اگے نصیب ہوتے ہیں دوستو. جتنا کو کر سکتے ہیں کرتے پے ہیں، ان شاء اللہ کرتے رہن دے. باقی دوستو تہاڈے تاون دی، تہاڈے دعاواں دی ضرورت ہے، تے اس طرح تہاڈا تاون ساتھ رہا تے انشاءاللہ جی اس تو وی اللہ تعالی جانور لے کے آن دے جی. اپنی پوری کوشش کردے ہیں، جس طرح دا جس بندے نے جانور چاہیے ہر طرح دا جانور لے کے آن دے دوستو. اج تے بہت ہی اعلی جانور لے کے آئے نے، کراس گاواں، تھن چڈے والی گاواں، چولستانی، فریزین کراس، مکس گاواں ماشاءاللہ جی. اللہ پاک آئی صاحب دی بھی زندگی کرے، مالے دی بھی، لینے والوں دی بھی، دینے والوں دی، اللہ سب دے سال لمے کرے دوستو. دوستو میری انشاءاللہ پوری کوشش ہے کہ تہانوں مزید ڈیٹیل نال بھی گل بات جڑی ساری دستا رہاں دستا وا انشاءاللہ جی. تے باقی دوستو چار گاواں نے، چار گاواں دی آئی صاحب بھی تھوڑی بالی ڈیٹیل، قیمت، پرائز سب کچھ دسے ہے، وہ بھی نال میں ویڈیو اٹیچ کر دیا انشاءاللہ جی. تے باقی دوستو خیر ہوئے، ایک گاں دوستو سو گئی سی تے ایک وہ اگے سوئی گئی. دوستو جڑی سوئی گاں ہے تہاڈے سامنے چولستانی فریز ان کراس گائیں، مکس گائیں، وچھا نے دیتا جی جرسی نسل دا جی، وہ وچھا بھی تم باہر دے دکھان دے جی اینڈ تے. تے ایک واری ہوں لے جی یہ کار تے اللہ پاک کہتے سال میں کرے دوستو. تے باقی دوستو اس طرح دیا گاواں، کراس گاواں روز نہیں لبدیاں دوستو، انشاءاللہ دوستو گاں گڈی دے تکیاں واسطے سو پی. باقی دو تین دن فٹ ہو جائے دی موٹی گائیں، پاری گائیں سوکھی ہے، جنہ بھی رکھی سی انہیں ماشاء اللہ پھلان آر رکھی سی، سانب کے رکھی سی جی، بچے رکھی دے نے. تے ماشاء اللہ جی یہ گاواں دوستو کراس گاواں ہوندیاں نے، گھر رکھن والی ہوندیاں نے، تھن چنگا گاں کو، لباس چنگا، نسل چنگی ہے، گرمی نہیں کردیاں، گرمی سردی پٹھا سکا گیلا جو انہاں نوں پائیے کھائی پی رکھدیاں دوستو. تے فریز دیاں ذرا دوستو دوجیاں گاواں ولائتی تاں کچھ لاڈلیاں ہوندیاں نے، گرمی تھوڑا جا انہاں دا احتیاط کرنی پی. ساڈے کچھ علاقے پاکستان نے سخت نے، انہاں چ گاواں کراس کامیاب نے جڑیاں اج آئی صاحب لے کے آنے. چارے گاواں کراس گاواں، تھن چڈے والیاں گاواں. پھر مین چیز ہوتا ہے دوستوں، کئی گاواں تھن چھوٹے ہوتے ہیں مشینی چوائی، جنہیں بندیاں کول، جنہیں دوستوں کول مشینہ نے انہوں تو کوئی مسئلہ نہیں ہوتا. تو جنہیں ہاتھ نال چوڑیاں نے، بیبیاں نے، بچیاں نے، کچھ لوگ، کچھ دوست باہر نے، انہوں واسطے بڑا ہوتا جی تھن چھن گاؤں کا چنگا ہوے، چوا چنگا ہوے، لا چنگا ہوے، ساؤ سیل ہوے جی، سونا بھی لگتا ہے دوستوں. گاؤں کا تھن ہوے، تھن والی گاؤں ماشاء سونی لگتی ماشاء اللہ جی.
ਬਾਕੀ ਤੁਹਾਡੇ ਸਾਹਮਣੇ ਨੇ ਮਾਲ ਸਾਰਾ ਤਸੱਲੀ ਨਾਲ ਦਿਖਾ ਰਹੇ ਹਾਂ, ਟੁਰਦੇ ਹਾਂ ਫਿਰਦੇ ਹਾਂ, ਯਾਨੀ ਕਿ ਅੱਗੋਂ ਪਿੱਛੋਂ ਸਾਰਾ ਦੇਖੋ, ਬਾਰ ਬਾਰ ਦੇਖੋ, ਬਾਰ ਬਾਰ ਦੇਖੋ। ਹੋ ਸਕੇ ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ ਦੋਸਤੋ। ਲੈਣੇ ਦੇਣੇ ਮੇਰਾ ਦੋਸਤੋ ਮੇਰੇ ਭਰਾਵੋ ਨਸੀਬ ਨੇ, ਲੇਕਿਨ ਆਪਣੀ ਪੂਰੀ ਕੋਸ਼ਿਸ਼ ਹੈ ਜੀ ਤੁਹਾਨੂੰ ਮੁਕੰਮਲ ਡਿਟੇਲ ਨਾਲ ਮਾਲ ਦਿਖਾਈਏ ਅਤੇ ਬਲਕਿ ਦੇਈਏ ਜੀ, ਇਨਸ਼ਾਅੱਲਾ ਜੀ। ਅੱਲਾ ਖੈਰ ਕਰੇ ਦੋਸਤੋ, ਦੁਆ ਗੋਵਾਂ। ਹੋਰ ਵੀ ਜਿਹੜੇ ਜਾਨਵਰ ਆਏ ਗਏ ਇਨਸ਼ਾਅੱਲਾ ਦੋਸਤੋ, ਮੈਂ ਵੀਡੀਓ ਅਪਲੋਡ ਕਰਦਾ ਰਹਿੰਦਾ, ਫਿਰ ਵੀ ਕਰਦਾ ਰਹਾਂਗਾ ਦੋਸਤੋ। ਅਤੇ ਲੇਕਿਨ ਤੁਹਾਡੇ ਸਾਥ ਦੀ ਲੋੜ ਹੈ, ਲਾਈਕ ਜ਼ਰੂਰ ਕਰ ਦੇਣੀ ਵਿਸਤੋ ਦੋਸਤੋ। ਲਾਈਕ ਨਹੀਂ ਕਰਦੇ ਤੁਸੀਂ ਬੜੀ ਕੰਜੂਸ ਹੀ ਕਰਦੇ ਹੋ। ਖੁਸ਼ ਰਹਿਣਾ ਦੋਸਤੋ, ਗਾਂ ਤਰਿਆਈ ਸੀ ਪਾਣੀ, ਚਲੋ ਪਿਆਇਆ ਨੇ, ਮਿਹਰਬਾਨੀ ਜੀ ਇਹਨਾਂ ਦੀ। ਬਾਕੀ ਦੋਸਤੋ ਦੋ ਹੈ ਗਾਵਾਂ ਨੇ, ਕਰਾਸ ਇੱਕ ਚੋਲਸਤਾਨੀ ਫਰੀਜ਼ੀਅਨ ਵੈੜ ਹੈ, ਦੂਜੀ ਵੀ ਗਾਂ ਦੋਸਤੋ ਕਰਾਸ ਹੈ, ਉਹਦੇ ਡੱਚ ਨਸਲ ਦਾ ਵੀ ਕਰਾਸ ਹੈ, ਵੱਡੀ ਵੈੜ ਹੈ, ਵੱਡੇ ਕੰਮ ਨੇ ਜੀ ਉਹਦੇ, ਕੱਚੀ ਹੈ ਜੀ 10-15 ਦੇ। ਇਹ ਦੋਵੇਂ ਗਾਵਾਂ ਦੋਸਤੋ ਸੋਨੇ ਵਾਲੀਆਂ ਨੇ, ਤਕਰੀਬਨ ਹਫ਼ਤਾ 10 ਦਿਨ ਇਹਨਾਂ ਲੈ ਜਾਣਾ, ਦੋਵਾਂ ਗਾਵਾਂ ਨੇ ਹਫ਼ਤਾ ਹਫ਼ਤਾ 10-10, 12-12 ਦਿਨ ਸੋਨੇ 'ਚ। ਅਤੇ ਲੇਕਿਨ ਦੋਸਤੋ ਚੋਲਸਤਾਨੀ ਫਰੀਦੀਨ ਕਰਾਸ ਗਾਂ ਰੋਜ਼ ਨਹੀਂ ਲੱਭਦੀ, ਮਾਸ਼ਾਅੱਲਾ ਜੀ ਅੱਛੇ ਜਾਨਵਰ ਆਏ ਨੇ, ਅੱਲਾ ਪਾਕ ਆਏ ਸਾਹਿਬ ਜੀ ਕਰੇ ਔਰ ਕਹਿ ਰਹੇ ਹੋ। ਬਾਕੀ ਗੱਡੀਆਂ ਜਾਂਦਾ ਮਾਲ, ਇੱਕ ਵਾਰੀ ਥੱਕਿਆ ਟੁੱਟਿਆ ਭੁੱਖੀਆਂ ਮਾਂ ਭੁੱਖੇ ਡੰਗਰ ਹੁੰਦੇ, ਦਿਖਾਣੇ ਵਾਲੇ ਤਾਂ ਨਹੀਂ ਹੁੰਦੇ ਦੋਸਤੋ, ਅਤੇ ਇਹ ਡੰਗਰ ਹੁੰਦੇ ਨੇ ਦਿਖਾਣੇ 'ਚ, ਦਿਹਾੜ ਦੋ ਤੋਂ ਬਾਅਦ ਖਾਧੇ ਪੀਤੇ ਰੱਜੀਆਂ ਹੋਣ, ਜਿਸ ਟਾਈਮ ਪੱਖੀਆਂ ਬਾਹਰ ਰਹੀਆਂ ਅਤੇ ਫਿਰ ਜੋਬਨ ਹੁੰਦਾ ਦੋਸਤੋ ਇਹਨਾਂ ਦਾ। ਲੇਕਿਨ ਅਸੀਂ ਨਾਲ ਨਾਲ ਮਾਲ ਆਉਂਦਾ ਰਹਿੰਦਾ, ਦਿਖਾਉਂਦੇ ਰਹਿੰਦੇ ਹਾਂ, ਕਿਉਂਕਿ ਵਿੱਚ ਕਾਫੀ ਦੋਸਤ ਨਾਰਾਜ਼ ਹੋ ਗਏ ਸਨ ਯਾਰ ਤੁਸੀਂ ਮਾਲ ਲਿਆਉਂਦੇ ਹੋ ਵੇਚ ਕੇ ਅਤੇ ਫਿਰ ਚੈਨਲ 'ਤੇ ਲਾ ਦਿੰਦੇ ਹੋ। ਨਹੀਂ ਦੋਸਤੋ ਸਾਡੀ ਹੁਣ ਇਹ ਡੰਗਰ ਆਏ ਨੇ, ਕੋਈ ਨਾ ਕੋਈ ਬੰਦੇ ਆ ਕੇ ਬੈਠੇ ਹੋਣੇ ਨੇ, ਉਹਨਾਂ ਜਿਹੜਾ ਕਿਸੇ ਨੂੰ ਪਸੰਦ ਆਉਣਾ ਉਹਨਾਂ ਡੰਗਰ ਲੈ ਜਾਣਾ। ਮੇਰੀ ਪੂਰੀ ਕੋਸ਼ਿਸ਼ ਹੁੰਦੀ ਕਿ ਜਿਵੇਂ ਮਾਲ ਆਉਂਦਾ ਜਾਵੇ ਭਾਈ ਸਾਹਿਬ ਨੂੰ ਕਹਿ ਕੇ ਕਿਸੇ ਨੂੰ ਵੀ ਕਹਿ ਕੇ ਵੀਡੀਓ ਬਣਵਾ ਕੇ ਚੈਨਲ 'ਤੇ ਲਾ ਦਈਏ, ਤੁਹਾਨੂੰ ਦਿਖਾਈਏ ਸਾਰਾ ਮਜ਼ੀਦ ਤਸੱਲੀ ਨਾਲ ਜਾਨਵਰ, ਜਿਹੜਾ ਜਿਸ ਬੰਦੇ ਨੂੰ ਜਿਸ ਭਾਈ ਨੂੰ ਪਸੰਦ ਹੋਵੇ ਜਾਨਵਰ ਉਹ ਖਰੀਦ। ਅਤੇ ਮਾਸ਼ਾਅੱਲਾ ਜੀ ਅਲਹਮਦੁਲਿਲਾ ਬਹੁਤ ਸੇ ਦੋਸਤ ਕਾਮਨ ਕਰ ਰਹੇ ਨੇ, ਬਹੁਤ ਸ਼ੁਕਰੀਆ ਜੀ ਸਭ ਦੋਸਤਾਂ ਦਾ। ਬਾਕੀ ਦੋਸਤੋ ਐਂਡ ਤੱਕ ਹਰ ਜਾਨਵਰ ਦੀ ਵੀਡੀਓ ਵਿਦ ਡਿਟੇਲ ਭਾਈ ਸਾਹਿਬ ਨੇ ਭੇਜੀਆਂ, ਥੋੜ੍ਹੀ ਥੋੜ੍ਹੀ ਵੀਡੀਓ ਬਣਾ ਕੇ ਭੇਜੀਆਂ ਪਾਕਿਸਤਾਨ ਨੂੰ ਭੇਜ ਦੇਣ ਵੀਡੀਓ, ਅਤੇ ਉਹ ਜਿਸ ਤਰ੍ਹਾਂ ਆਈਆਂ ਨੇ ਮੈਂ ਲਾ ਦਿੱਤੀਆਂ ਦੋਸਤੋ, ਬਾਕੀ ਦੇਖ ਲਿਓ। ਲੇਕਿਨ ਹਰ ਜਾਨਵਰ ਦੀ ਡਿਟੇਲ ਦਿੱਤੀ ਨੇ, ਕੀਮਤ ਵੀ ਬਤਾਈ ਨੇ, ਠੀਕ ਹੋ ਗਿਆ ਦੋਸਤੋ। ਇਨਸ਼ਾਅੱਲਾ ਇੱਕ ਨਵੀਂ ਵੀਡੀਓ ਨਾਲ ਫਿਰ ਮਿਲਾਂਗੇ, ਇਹਨਾਂ ਦੁਆਵਾਂ ਯਾਦ ਰੱਖਣਾ, ਆਪਣਾ ਖਿਆਲ ਰੱਖਣਾ, ਫੀ ਮਾਨ ਇਲਾ ਦੋਸਤੋ। ਵੀਡੀਓ ਲਾਈਕ ਕਰਨਾ ਨਹੀਂ ਭੁੱਲਣੀ, ਸ਼ੇਅਰ ਕਰਨਾ ਨਹੀਂ ਭੁੱਲਣਾ, ਕਮੈਂਟ ਜ਼ਰੂਰ ਕਰ ਦੇਣਾ ਮਾਸ਼ਾਅੱਲਾ ਇੱਕ। ਅੱਲਾ ਖੈਰ ਕਰੇ ਦੋਸਤੋ, ਦੁਆਵਾਂ ਯਾਦ ਜ਼ਰੂਰ ਰੱਖਿਆ ਕਰੋ। ਜਨਾਬ ਜਾਵਰੀਆਂ, ਜਾਵਰੀਆਂ ਦੇ ਨਾਲ ਸਾਡਾ ਗਾਂਵ ਹੈ ਜਨਾਬ ਹਯਾਤਪੁਰ, ਸਭ ਤੋਂ ਨੰਬਰ ਹੈ ਜਨਾਬ ਹਾਜੀ ਮੁਹੰਮਦ ਅਸਲਮ ਵੜਾਇਚ, 0341-692-3295, 0-3993-690। ਸਭ ਦੋਸਤਾਂ ਨੂੰ ਭਾਈਆਂ ਨੂੰ ਬੱਚਿਆਂ ਨੂੰ ਗੁਜ਼ਾਰਿਸ਼ ਹੈ ਕਿ ਸਾਡਾ ਮਵੇਸ਼ੀ ਮੰਡੀ ਚੈਨਲ ਜ਼ਰੂਰ ਲਾਈਕ ਕਰਿਆ ਕਰੋ, ਹਰ ਵਕਤ ਤੁਹਾਨੂੰ ਨਵੇਂ ਤੋਂ ਨਵੇਂ ਅੱਛੇ ਤੋਂ ਅੱਛਾ ਜਾਨਵਰ ਦੇਖਣ ਵਾਸਤੇ ਖਰੀਦਣ ਵਾਸਤੇ ਮਿਲੇਗਾ। ਬਹੁਤ ਸ਼ੁਕਰੀਆ ਜੀ, ਅਸਲਾਮ ਵਾਲੇਕੁਮ।
ਜੀ ਸੇਠ ਸਾਹਿਬ ਅਸਲਾਮ ਅਲੈਕੁਮ ਜੀ ਆਈ ਸਾਹਿਬ ਵਾਲੇਕੁਮ ਸਲਾਮ ਰਹਿਮਤੁਲਲਾਹ ਬਰਕਾਤ ਜਨਾਬ ਤੁਸੀਂ ਵੈੜ ਦਿਖਾ ਰਹੇ ਹੋ ਆਈ ਸਾਹਿਬ ਅਸੀਂ ਵੈੜ ਦਿਖਾ ਰਹੇ ਹਾਂ ਮਾਸ਼ਾਅੱਲਾ ਵੇਖੋ ਨਵੀਂ ਤੋਂ ਨਵੀਂ ਵੈੜ ਹੋ ਅੱਛੀ ਤੋਂ ਅੱਛੀ ਵੈੜ ਹੋ ਜੀ ਬਹੁਤ ਵੱਡੇ ਕੇ 10 ਨਸਲ ਨਾਲ ਵੀ ਜਲਦੀ ਮਿਲਦੀ ਵੀ ਥੋੜੀ ਜਿਹੀ ਉਹਦੀ ਵੀ ਕਰਾਸ ਹੈ ਕਰਾਸ ਵਿੱਚ ਹੈ ਜੀ ਮਾਸ਼ਾਅੱਲਾ ਬਹੁਤ ਵੱਡੀ ਗਾਂ ਚਲੋ ਮਾਸ਼ਾਅੱਲਾ ਇੱਥੇ ਬਣਨੀ ਦੂਸਰਾ ਸੂਆ ਸੋਹਣਾ ਮੂੰਹ ਚ ਛਿੱਗੀ ਵੇ ਅਜੇ ਤਾਈ ਦੂਸਰਾ ਸੂਆ ਹੁਣ ਸੋਹਣਾ ਤੇ ਕਮ ਸੋ ਕਮ 7-8 ਦਿਨ ਹਫ਼ਤਾ ਤਕਰੀਬਨ ਇਹ ਲੈ ਜਾਣਾ ਬਹੁਤ ਢੇਰ ਤਲੋ ਬਣਦੀ ਮੂੰਹ ਚ ਛਿੱਗੀ ਜਰਾ ਛੋਟੀ ਜਿਹੀ ਦੀ ਡਿਮਾਂਡ ਜੀ ਤੇ ਕੱਦ ਬੁੱਧ ਜਿਹੀ ਨਸਲ ਵੇਖੀਏ ਤੇ ਫਿਰ 4 ਲੱਖ ਦੀ ਸਾਡੀ ਛੋਟੀ ਜਿਹੀ ਡਿਮਾਂਡ ਹੈ 3.5 ਲੱਖ ਰੁਪਏ ਜੀ ਠੀਕ ਜਨਾਬ ਸਾਡੀ ਲੋਕੇਸ਼ਨ ਹੈ ਜ਼ਿਲ੍ਹਾ ਸਰਗੋਧਾ ਸਰਗੋਧੇ ਦਾ ਛੋਟਾ ਜਿਹਾ ਸ਼ਹਿਰ ਹੈ ਜਨਾਬ ਜਾਵਰੀਆਂ ਜਾਵਰੀਆਂ ਦੇ ਨਾਲ ਸਾਡਾ ਗਾਉਂ ਹੈ ਜਨਾਬ ਹਯਾਤਪੁਰ ਰਾਬਤਾ ਨੰਬਰ ਹੈ ਜਨਾਬ ਹਾਜੀ ਮੁਹੰਮਦ ਅਸਲਮ ਵਲਾਇਤ 03-341-692-3205 03-399-63-690 ਸਭ ਦੋਸਤਾਂ ਨੂੰ ਭਾਈਆਂ ਨੂੰ ਬੱਚਿਆਂ ਨੂੰ ਗੁਜ਼ਾਰਿਸ਼ ਹੈ ਕਿ ਸਾਡਾ ਮਵੇਸ਼ੀ ਮੰਡੀ ਚੈਨਲ ਜ਼ਰੂਰ ਲਾਈਕ ਕਰਿਆ ਕਰੋ ਹਰ ਵਕਤ ਤੁਹਾਨੂੰ ਨਵੇਂ ਤੋਂ ਨਵੇਂ ਅੱਛੇ ਤੋਂ ਅੱਛਾ ਜਾਨਵਰ ਦੇਖਣ ਵਾਸਤੇ ਖਰੀਦਣ ਵਾਸਤੇ ਮਿਲੇਗਾ ਬਹੁਤ ਸ਼ੁਕਰੀਆ ਜੀ ਅਸਲਾਮ ਅਲੈਕੁਮ ਚਿੱਟੀਆਂ ਬਹੁਤ ਮੁਸ਼ਕਲ ਲੱਗਦੀਆਂ ਤੇ ਖੈਰ ਨਸੀਬਾਂ ਨਾਲ ਮਾਲ ਜਿਹੜੀ ਮਾਲ ਨਸੀਬ ਨਾਲ ਹੋ ਪੁੱਤਰ ਨਸੀਬ ਨਾਲ ਹੋ ਮਾਸ਼ਾਅੱਲਾ ਬਹੁਤ ਚੰਗੀ ਸਵੇਰੇ ਸੂਈ ਵੇ ਸਬਬ ਨਾਲ ਔਰ ਮੁਕੱਦਰ ਨਾਲ ਲੱਭਦੀ ਨਸੀਬ ਨਾਲ ਚੋਲਿਸਤਾਨੀ ਕਰਾਸ ਇਹੋ ਜਿਹੇ ਡੰਗਰ ਬਹੁਤ ਔਖੇ ਔਰ ਮੁਸ਼ਕਲ ਇਸ ਵੰਡ ਦੇ ਲੱਭਦੇ ਨੇ ਤੇ ਅੱਲਾ ਪਾਕ ਦੀ ਜ਼ਿੰਦਗੀ ਕਰੇ ਮੂੰਹ ਚ ਛਿੱਗੀ ਸੂਆ ਦੂਆ ਸੁਣਾ ਜੀ ਮਾਸ਼ਾਅੱਲਾ ਜੀ ਤੇ ਬਹੁਤ ਚੰਗੀ ਵਰਜਾਮ ਮਾਸ਼ਾਅੱਲਾ ਇੱਥੇ ਹੋਣੀ ਸਿੰਘ ਸਾਹਿਬ ਡਿਮਾਂਡ ਨਹੀਂ ਕਰਨੀ ਫਾਈਨਲ ਜੀ ਮਕੂਲ ਜੀ ਡਿਮਾਂਡ ਦੀ ਕਰੀਏ ਤੇ ਜਿਹੜੀ ਇਹ ਨਸਲ ਹੈ ਇਹ ਨਹੀਂ ਲੱਭਦੀ 4 ਲੱਖ ਦੀ ਇਹ ਸਬਬ ਨਾਲ ਲੱਭਦੀ ਛੋਟੀ ਜਿਹੀ ਡਿਮਾਂਡ 2 ਲੱਖ ਹੋ ਤੇ 80,000 ਰੁਪਏ ਜੀ ਠੀਕ ਫਾਈਨਲ ਜੀ ਨੰਬਰ ਜਨਾਬ ਹਾਜੀ ਮੁਹੰਮਦ ਅਸਲਮ ਵਲਾਇਤ 03-341-692-3205 03-399-63-690 ਸਭ ਦੋਸਤਾਂ ਨੂੰ ਭਾਈਆਂ ਨੂੰ ਬੱਚਿਆਂ ਨੂੰ ਗੁਜ਼ਾਰਿਸ਼ ਹੈ ਕਿ ਸਾਡਾ ਮਵੇਸ਼ੀ ਮੰਡੀ ਚੈਨਲ ਜ਼ਰੂਰ ਲਾਈਕ ਕਰਿਆ ਕਰੋ ਹਰ ਵਕਤ ਤੁਹਾਨੂੰ ਨਵੇਂ ਤੋਂ ਨਵੇਂ ਅੱਛੇ ਤੋਂ ਅੱਛੇ ਜਾਨਵਰ ਦੇਖਣ ਵਾਸਤੇ ਖਰੀਦਣ ਵਾਸਤੇ ਮਿਲੇਗਾ ਬਹੁਤ ਸ਼ੁਕਰੀਆ ਜੀ ਅਸਲਾਮ ਅਲੈਕੁਮ ਨਾਲ ਹੀ ਜਰਾ ਇਹ ਜਮਾਲ ਹੈ ਮਾਮਾ ਜੀ ਬਰਾਈ
ਬਾਬਾ ਹਾਜੀ ਬਣਾਇਆ ਚੱਕੀ ਜੀ। ਸ਼ੇਖ ਸਾਹਿਬ ਅਸਲਾਮ ਅਲੈਕੁਮ ਜੀ। ਵਾਲੇਕੁਮ ਸਲਾਮ ਭਾਈ ਸਾਹਿਬ। ਮਾਸ਼ਾਅੱਲਾ ਜੀ, ਬੈਠ ਤੁਸੀਂ ਦਿਖਾ ਰਹੇ ਜੀ, ਬੈਠ ਦਿਖਾ ਰਹੇ ਅਸੀਂ ਮਾਸ਼ਾਅੱਲਾ। ਹੁਣ ਸੂਈ ਬੈਠੋ ਜੀ, ਤੁਹਾਡੀ ਅੱਖੀ ਦੇ ਸਾਹਮਣੇ ਜੇਰ ਵੀ ਪਾਈ ਸੋ ਜੀ ਜੀ, ਤੇ ਮਾਸ਼ਾਅੱਲਾ ਵੇਖ ਬੈਠ ਦਾ ਵਜੂਦ ਹੋ, ਬੈਠ ਦੀ ਨਸਲ ਹੋ ਬਹੁਤ ਅੱਛੀ ਤੋਂ ਅੱਛੀ ਹੈ ਜੀ ਜੀ। ਜਿਉਂਦੀ ਰਹੇ ਸ਼ਾਅੱਲਾ, ਜਿਉਂਦੀ ਬਛੜੀ ਰਹੇ, ਜਿਸ ਦੋਸਤ ਲੈਣੀ ਉਹਦੇ ਨਸੀਬ ਹੋਵੇ ਤੇ ਬਹੁਤ ਜਿਤਲੀ ਤਾਰੀਫ ਕਰੀਏ ਜੀ ਜੀ, ਸਿਫਤ ਅੱਲਾਹ ਪਾਕ ਦੀ ਕਰਨੀ ਚਾਹੀਦੀ ਜੀ ਜੀ, ਅੱਲਾਹ ਦੇ ਨਬੀ ਦੀ ਜੀ ਜੀ। ਜਾਨਵਰ ਬਹੁਤ ਚੰਗਾ ਤੇ ਬਹੁਤ ਅੱਛਾ ਕਰਾਸ ਹੈ ਜੀ ਜੀ ਜੀ, ਤੇ ਬਹੁਤ ਚੰਗੀ ਛੋਟੀ ਤੇ ਛੋਟੀ ਦੀ ਡਿਮਾਂਡ ਜੀ ਜੀ, ਸਿਰਫ ਹੋ 2,00,000 ਹੋ ਤੇ 80,000 ਰੁਪਇਆ ਉਹ ਜੇ ਇਹਦੀ ਜੀ ਸ਼ਾਮਤ ਵੇਖੀਏ, ਇਹਦੀ ਖੂਨ ਨਸਲ ਵੇਖੀਏ ਤੇ ਵੈਲੇ 3,25,000 ਦੀ ਜੀ। ਠੀਕ ਹੋ ਗਿਆ ਜਨਾਬ, ਬਰਾਂ ਦਾ ਮਾਲ ਵੇਚਣੋਂ ਦਾ ਕਈ ਦੋਸਤ ਆਦੇ ਨੇ ਸਾਡੇ ਮੋਲ ਬਾਬੇ ਢੇਰ ਮੰਗਦੇ ਨੇ, ਢੇਰ ਨਹੀਂ ਮੰਗਦੇ ਬਾਬੇ ਮਾਲ ਦਾ ਮੋਲ ਮੰਗਦੇ ਨੂੰ, ਜੈਸਾ ਮਾਲ ਹੋਵੇ ਐਸਾ ਮੋਲ ਬਾਬੇ ਮੰਗਦੇ, ਗਲਾ ਡੰਗਰ ਬਾਬੇ ਲੈਂਦੇ ਹੀ ਨਹੀਂ, ਅੱਛੇ ਤੋਂ ਅੱਛਾ ਡੰਗਰ ਦੀ ਖਰੀਦ ਕਰਦੇ ਤੇ ਅੱਛੇ ਤੋਂ ਅੱਛਾ ਕਰਕੇ ਵੇਚਦੇ। ਜਨਾਬ ਸਾਡੀ ਲੋਕੇਸ਼ਨ ਹੈ ਜ਼ਿਲ੍ਹਾ ਸਰਗੋਧਾ, ਸਰਗੋਧੇ ਦਾ ਛੋਟਾ ਜਿਹਾ ਸ਼ਹਿਰ ਹੈ ਜਨਾਬ ਜਾਵਰੀਆਂ, ਜਾਵਰੀਆਂ ਦੇ ਨਾਲ ਸਾਡਾ ਗਾਂਵ ਹੈ ਜਨਾਬ ਹਯਾਤਪੁਰ। ਰਾਬਤਾ ਨੰਬਰ ਹੈ ਜਨਾਬ ਹਾਜੀ ਮੁਹੰਮਦ ਅਸਲਮ ਵੜੈਕ, ਵੀਰੇ 341-6092-3205, 0 3 93-6090। ਸਭ ਦੋਸਤਾਂ ਨੂੰ, ਭਾਈਆਂ ਨੂੰ, ਬੱਚਿਆਂ ਨੂੰ ਗੁਜ਼ਾਰਿਸ਼ ਹੈ ਕਿ ਸਾਡਾ ਮਵੇਸ਼ੀ ਮੰਡੀ ਚੈਨਲ ਜ਼ਰੂਰ ਲਾਇਕ ਕਰਿਆ ਕਰੋ, ਹਰ ਵਕਤ ਤੁਹਾਨੂੰ ਨਵੇਂ ਤੋਂ ਨਵੇਂ ਅੱਛੇ ਤੋਂ ਅੱਛਾ ਜਾਨਵਰ ਦੇਖਣ ਵਾਸਤੇ, ਖਰੀਦਣ ਵਾਸਤੇ ਮਿਲੇਗਾ। ਬਹੁਤ ਸ਼ੁਕਰੀਆ ਜੀ, ਅਸਲਾਮ ਅਲੈਕੁਮ। ਠੀਕ ਹੋ।